ਲੈ ਮੇਲੇ ਦੀ ਨਹੀਂ ਬੱਕਰੀ ਹੋਣੀ ਕੀ ਗੱਲ ਆਖਿਆ ਬਾਪੂ? 12000 ਦੀ ਦੇਵਾਂਗੇ ਬੱਕਰੀ ਇਹ ਕਹਿੰਦੇ 15000 ਦੀ 15000 ਦੀ। ਲੈ ਬਈ ਬੰਦਾ ਦਿਖਾਉਣਗੇ, ਬੰਦਾ ਬਾਹਲਾ ਹੀਰਾ ਇਹ ਬੰਦਾ। ਮੰਡੀ ਤੇ ਹਰੇਕ ਥਾਂ ਮਿਲਦਾ ਇਹਨੂੰ। ਮੈਂ ਬਹੁਤ ਮਜ਼ਾਕ ਕਰਦਾ ਤੇ ਕਦੇ ਮੋੜ ਕੇ ਨਹੀਂ ਕਿਹਾ ਬਾਈ ਤੂੰ ਕੀ ਲੈਣਾ ਯਾਰ, ਕੀ ਗੱਲਬਾਤ ਹੈਗੀ। ਕੀ ਨਾਮ ਬਾਈ ਉਹ ਤੇਰਾ? ਬੱਗਾ ਬਾਈ ਮੇਰਾ। ਬੱਗਾ ਬਾਈ ਕਿਹੜਾ ਪਿੰਡ ਆ ਬੱਗੇ? ਮਹਿਤਾ ਬਾਈ। ਮਹਿਤਾ। ਇਹ ਮਹਿਤਾ ਕਿਹੜਾ? ਇਹ ਤਪੇ ਵਾਲਾ। ਹਾਂ ਤਪੇ ਵਾਲਾ ਮਹਿਤਾ। ਤੇ ਬਾਈ ਨੂੰ ਅੱਜ ਮੈਨੂੰ ਲੱਗਦਾ ਬੱਕਰੀ ਪਸੰਦ ਆ ਗਈ ਤੇ ਆਹ ਬਾਬੇ ਦੀ ਬੱਕਰੀ ਆ। ਮਗਰ ਕੀ ਆ ਬਾਈ ਇਹਦੇ? 2 ਬੱਚੇ ਆ ਪੱਠਾ ਮਗਰ। 2 ਪੱਠਾ ਨੇ ਬਾਈ। 2 ਪੱਠਾ ਨੇ ਬਾਈ? ਹਾਂ ਜੀ ਹਾਂ ਜੀ। ਅੱਛਾ ਆ ਬੱਕਰੀ ਦਿਖਾਉਣਗੇ ਤੁਹਾਨੂੰ। ਤੋਰੀ ਇੱਧਰ ਬਾਈ। ਦੇਸੀ ਹੈ ਗੱਲ ਕਰ ਵੀ। ਬੱਕਰੀ ਤਾਂ ਬਿਲਕੁਲ ਦੇਸੀ ਹੈ। ਹਾਂ ਇਹ ਤਾਂ ਕੋਈ ਚੱਕਰ ਨਹੀਂਗਾ। ਤੇ ਬਾਬੇ ਨੇ ਮੰਗਿਆ 19 ਜੀ, 12 ਲਾਇਆ, 13 ਲਾਦਾ, 14 ਲਾਦਾ, 15 ਲਾਦਾ। ਲੈ ਬਾਬਾ ਦੇਖਦੇ ਆ ਕੀ ਕਹਿੰਦਾ ਕਿ ਬਾਬਾ ਜੀ ਕੀ ਨਾਮ ਆ? ਬਾਬਾ ਜੀ ਕੀ ਨਾਮ ਆ? ਮੇਰਾ ਨਾਮ ਕੱਲੂ ਸਿੰਘ ਹੈ ਜੀ। ਕੱਲੂ ਸਿੰਘ ਕਿਹੜਾ ਪਿੰਡ ਹੈ ਜੀ? ਧੌਲਾ ਹੈਗਾ ਜੀ। ਧੌਲਾ। ਲਵੇ ਲਵੇ ਦੀ ਫਿਰ ਤਾਂ ਗਵਾਂਢੀ ਹੋ। ਹਾਂ ਜੀ ਹਾਂ ਗਵਾਂਢੀ। ਅੱਛਾ ਆ ਕੀ ਕਹਿਣਾ ਬਾਬਾ ਬੱਕਰੀ ਬਾਰੇ? ਤੂੰ ਪਹਿਲਾਂ ਦੱਸ। ਬੱਕਰੀ ਬਾਰੇ ਇਹਨਾਂ ਨੂੰ ਦੱਸਤਾ ਜੀ ਮੈਂ ਤਾਂ ਕਿ ਥੱਲੇ ਮੱਝ ਵਰਗੀ ਆ, ਉੱਤੋਂ ਤੁਸੀਂ ਦੇਸੀ ਕਹਿ ਲਓ ਪਰਦੇਸੀ ਕਹਿ ਲਓ। ਹਾਂ ਇਹ ਗੱਲ ਹੈਗੀ ਹੈ ਯਾਰ ਹਨਾ। ਦੇਖੋ ਬਾਈ ਉਹ ਜਿਵੇਂ ਹਨਾ ਵੀ ਥੱਲਾ ਵੱਡਾ ਹੈ ਤੇ ਉੱਤੋਂ ਦਾ ਮਤਲਬ ਕਿ ਆਪਣਾ ਦੇਸੀ ਹੈ। ਦੇਸੀ ਹਾਂ। ਹਾਂ ਆ ਲੈ ਮੈਂ ਥਣ ਦਿਖਾਉਣਾਗਾ ਵੀ ਲੱਤ ਤਾਂ ਨਹੀਂ ਮਾਰਦੀ। ਨਹੀਂ ਜੀ ਲੱਤ ਕਾਹਨੂੰ ਮਾਰੂਗੀ। ਆ ਲੈ ਆ ਲੈ ਊਂ ਤਾਂ ਦੇਸੀ ਆ ਉੱਪਰੋਂ, ਜਿਵੇਂ ਆਪਣੇ ਰਿਸ ਦੇ ਵਾਲ ਜੇ ਹੁੰਦੇ ਨੇਗੇ ਉਹੀ ਕੰਮ ਜਾਗਾ ਨਾ। ਤੇ ਹੈਗੀ ਦੇਸੀ ਆ ਬਾਬਾ, ਇਹ 'ਚ ਤਾਂ ਕੋਈ ਸ਼ੱਕ ਨਹੀਂ ਗਾ। ਮੇਮਣਿਆਂ ਤੇ ਪੈਸੇ ਲਾ ਰਹੇ ਹੋਣੇ ਮੈਨੂੰ ਲੱਗਦਾ ਬਾਈ। ਕਿਉਂ ਬਾਈ? ਦੁੱਧ ਵਾਲੀ ਬੱਕਰੀਆਂ ਮੇਮਣੀਆਂ ਦੁੱਧ ਦੇਣਗੇ ਪੂਰੇ। ਅੱਛਾ ਵੀ ਮੇਮਣੇ ਪਲ ਜਾਣਗੇ ਨਾ। ਬੱਕਰੀ ਦੇਸੀ ਆ। ਬੱਚੇ ਇੰਨੇ ਸੋਹਣੇ ਕਿ ਮਾਂ ਕੇ ਬਾਬੇ ਨੂੰ ਪੁੱਛੀਏ। ਬੱਕਰੇ ਕਿਹੜੇ ਤੋਂ ਲਵਾਈ ਬਾਬਾ? ਇਹ ਬੱਕਰਾ ਸਾਡੇ ਕੋਲ ਹੀ ਸੀ ਆਪਦਾ। ਵਧੀਆ ਸੀ? ਹਾਂ ਹਾਂ ਵਧੀਆ। ਅੱਛਾ ਬੱਕਰੇ ਤੇ ਗਏ ਆ ਵੀ। ਬੱਕਰੀ ਬਿਮਾਰ ਲੱਗਦੀ ਹੈ ਕਿਵੇਂ ਜੇ ਖੜੀ ਹੈਗੀ ਇਹ? ਕੀ ਗੱਲ? ਬਿਮਾਰ ਦਾ ਕਾਨੂੰ ਹੈ। ਅੱਛਾ ਕਈ ਵਾਰ ਉੱਪਰ ਆ ਜਾ ਕਰਕੇ ਗੁੱਛਾ ਮੰਨ ਕੇ ਮੇਲਾ ਉੱਤੇ ਨਾ ਨਾ ਇੱਕ ਚਲੋ। ਕਿੰਨੇ ਰੁਪਏ ਮੰਗੇ ਨੇ ਬਾਬਾ ਜੀ ਐਂ ਦੱਸੋ ਹੁਣ। 19000 ਮੰਗਿਆ ਸੀਗਾ ਜੀ ਇਹਨਾਂ ਨੂੰ। 18 ਦੀ ਲਾਸਟ ਕਹਿਤੀ। 18 ਦੀ ਲਾਸਟ? ਹਾਂਜੀ। ਲੈ ਬਾਬਾ 18 ਦੀ ਤਾਂ ਮੈਨੂੰ ਲੱਗਦਾ ਚਲੋ ਕੋਈ ਗੱਲ ਨਹੀਂ। ਕਿੰਨੇ ਲਾਏ ਨੇ ਬਾਈ ਜੱਗੇ? ਇਹਦਾ ਯਾਰ 12 ਲਾਇਆ ਸੀ, 13 ਲਾਦਾ, 14 ਲਾਦਾ ਜੀ, 15 ਲਾਸਟ ਲਾਦਾ। 15 ਲਾਸਟ ਲਾਤਾ। ਕਿਉਂ ਬਾਬਾ ਜੀ ਪੁੱਗਣੀ ਨਹੀਂ? ਨਹੀਂ ਪੁੱਗਣੀ ਨਹੀਂ ਯਾਰ। ਦੇਖ ਲੈ 15 ਹੀ ਦੇ ਜੇ ਦਿੰਦਾ। ਨਹੀਂ ਦਿੰਦੇ ਨਹੀਂ। ਦੇਖ ਲਾ ਮੰਨਦਾ ਚਿੱਤ ਜੇ। ਆਇਆ ਕਰ ਉਰਾਂ ਫੜਾ ਚੱਕ ਬਾਬਾ। ਹਾਂਜੀ ਕੋਈ ਨਹੀਂ। ਫੜ ਬੋਲ ਦਿਓ ਫੜ ਬੋਲ ਦਿਓ ਫੜ ਬੋਲ ਦਿਓ ਫੜ ਲਾਂਗੇ। ਲੈ ਮੈਂ ਅਗਲਾ ਕਹੂਗਾ ਚੈਨਲ ਵਾਲਾ ਉਹ ਕਰੀ ਜਾਂਦਾਗਾ। ਹਾਂਜੀ 16 ਦੀ ਹੋ ਗਈ। ਨਹੀਂ 16 ਦੀ ਦਿੰਦੇ ਨਹੀਂ ਆਪਾਂ। 16 ਦੀ ਹੋ ਗਈ। ਨਹੀਂ ਦਿੰਦੇ ਨਹੀਂ। ਲਿਖਾਈ ਵੀ ਮੈਂ ਦੇ ਦੂੰ। ਨਾ ਨਾ ਕੋਈ ਲਿਖਾਈ ਤਾਂ ਅਸੀਂ ਦੇ ਦਾਂਗੇ। ਕੋਈ ਗੱਲ ਇੱਕ ਮਿੰਟ ਖੜੋ ਬਾਬੂ। ਬੱਕਰੀ ਤੇ ਨਹੀਂ ਪੈਸੇ ਲਾਏ ਬਾਈਆਂ ਨੇ? ਬਿਲਕੁਲ ਨਹੀਂ ਲਾਏ। ਮੇਮਣੇ ਤੇ ਲਾਏ ਨੇ? ਲਾਏ ਨੇ ਹਨਾ ਲਾਏ ਨੇ। 16000 ਦੇਖ ਲਾ। ਮੈਂ ਇਹ ਤੋਂ ਬਿਨਾ ਪੁੱਛੀ ਕਿਸੇ ਤੋਂ ਪੁੱਛਿਆ ਦੁੱਧ ਤਾਂ ਬਣਾ ਮੇਮਣੀਆਂ ਨਹੀਂ ਪਾਲਣੀ। ਮੇਮਣੀਆਂ ਨਹੀਂ ਪਾਲਣੀ। ਗੱਲ ਠੀਕ ਆ। ਮੇਮਣੀਆਂ ਪਾਲਣੀਆਂ ਨਹੀਂ। ਉਹ ਦੁੱਧ ਹੈਗਾ ਚੱਲ ਬੱਕਰੀ ਦੇ ਮੇਮਣੀਆਂ ਪਾ। 19000 ਮੰਗਿਆ ਬਾਪੂ। ਮੁੰਡੇ ਕਿੰਨੇ ਲਾਏ ਸੀ ਪਹਿਲਾਂ ਬਈ ਓਏ? ਅਸੀਂ ਪਹਿਲਾਂ 12 ਲਾਇਆ ਯਾਰ। ਹਾਂ 13 ਲਾਦਾ, 13.5, 14, 15। ਹੁਣ ਤੁਸੀਂ ਬਾਈ 16 ਕਹਿਤਾ। 5000 ਸਿੱਧਾ ਵੱਧ ਗਏ ਆਪਾਂ। ਹਾਂ ਵੱਧ ਗਏ। 5000 ਵੱਧ ਗਏ ਬਾਪੂ। ਹੁਣ ਤੇਰਾ ਘਟਣ ਦਾ ਹੱਕ ਵੀ ਹੈਗਾਗਾ ਥੋੜਾ ਘਣਾ। ਭਾਈ ਹੋਰੋਂ ਕੀ ਗੱਲ? ਹਾਂ ਬਾਬਾ 18000 ਤੇ ਆ ਗਿਆ। ਹੂੰ ਬਾਬਾ ਤੂੰ ਐ ਕਰ, ਤੂੰ 15 ਤੂੰ ਘਟ ਜਾ, 16.5 ਦੀ ਫੜਾ ਦੇ ਬਾਈ। ਫੜਾ ਦੇ ਯਾਰ 16.5 ਨਹੀਂ ਫੜਾ ਦੇ ਬਾਬਾ ਯਾਰ। ਬਸ ਬਾਈ। ਬਾਬਾ ਫੜਾ ਦੇ ਬਾਪੂ। 16.5 ਦੀ ਕਹਿੰਦੇ ਆ। ਲਿਆ ਫੜਾ ਲੈ। ਫੜਾ ਦੇ ਬਾਈ ਯਾਰ। ਲੈ ਵੀ ਮੰਨ ਗਿਆ ਬਾਬਾ। ਸਾਡੇ ਬਾਈ ਨੇ ਸੌਦਾ ਬੜਾ ਕਰਾਇਆ। ਪਤਾ ਨਹੀਂ ਖਿਡਾਰੀ ਲੱਗਦਾ ਬਾਈ। ਉਰਾਂ ਬਾਈ ਉਰਾਂ ਖਿਡਾਰੀ ਸੀ ਬੰਦਾ। ਕਹਿੰਦਾ ਕਿਵੇਂ ਕਹੀ ਸੀ ਗੱਲ ਦੁਬਾਰੇ ਕਹੀਂ ਬਾਈ? ਬਾਈ ਪਹਿਲਾਂ ਇਹਨਾਂ ਨੇ ਵੀ ਲਾਏ ਨੇ। ਇੱਕ ਮਿੰਟ ਪਹਿਲਾਂ ਨਾਮ ਕੀ ਹੈ ਬਾਈ ਦਾ? ਮੇਰਾ ਪਿੰਡ ਬਾਈ ਲੱਖਾ ਖਾਂਗਾ। ਮੇਰਾ ਪਿੰਡ ਰੂੜੇ ਕੇ ਕਲਾਂ। ਇਹ ਬਾਬੇ ਦੇ ਪਿੰਡ ਦੇ ਨਾਲ ਦੀ ਆ। ਇਹਦਾ ਬਾਈ ਦਾ ਪਿੰਡ ਮਹਿਤਾਗਾ। ਮੇਰਾ ਪਿੰਡ ਰੂੜੇ ਕੇ, ਇਹਦਾ ਪਿੰਡ ਧੌਲਾਗਾ। ਅਸੀਂ ਤਿੰਨੇ ਇੱਕ ਪਿੰਡ ਖੁੰਝੇ ਦੇ ਬਣਦੇ ਆ। ਤਿੰਨ ਪਿੰਡ ਬੱਕਰੀ ਮਹਿਤੇ ਦੇ ਬੰਦੇ ਨੇ ਲੈਤੀ ਆ, ਧੌਲੇ ਦੇ ਬੰਦੇ ਤੋਂ। ਠੀਕ ਹੈ। ਇਹਨਾਂ ਦੀ ਗੱਲ ਕਿਵੇਂ ਜੇ ਕਹੀ ਸੀ? ਉਹ ਤਾਂ ਵੀ 1500 ਵਾਲੀ। ਉਹ ਕਹੀਂ ਦੁਬਾਰੇ ਤਾਂ ਹੁਣ ਲੰਘ ਗਿਆ। ਅੱਛਾ ਬਾਬੇ ਨੂੰ ਐ ਕਹਿੰਦਾ 15 ਦਾ ਤੂੰ ਘਟ ਜਾ, 500 ਇਹ ਤਾਂ ਹੋਰ ਪਾਉਣੇ ਆ ਨਾ। ਐਂ ਗੱਲ ਕਹੀ ਸੀ ਮੇਰੇ ਤਾਂ ਬਾਬੇ ਨੇ। ਹੁਣ ਬਾਬਾ ਦਾ ਇਹ 22 12 ਤੋਂ 15 ਦੇ ਬਾਗੇ। ਆਪਣੇ ਤੇਰੇ ਕਹੇ ਤੋਂ 16 ਦੇ ਬਾਗੇ। ਇਹ 12 ਤੋਂ 16 ਦੇ ਗਏ ਨੇ। ਇਹਨਾਂ ਨੇ 4000 ਰੁਪਏ ਵਧਾਇਆ। ਬਾਬੇ ਨੇ 1000 ਘਟਾਇਆਗਾ। ਸਹੀ ਗੱਲ ਹੈ। ਬਾਬੇ ਨੇ 1000 ਘਟਾਇਆ। ਬਾਬੇ ਦਾ ਹੱਕ ਬਣਦਾ ਸੀ ਵੀ 2000 ਘਟਦਾ ਇਹ। ਸਹੀ ਗੱਲ ਹੈ। ਪੈਸੇ ਬਹੁਤ ਲਾਤੇ ਬਾਈ ਇਹਨਾਂ ਨੇ। ਬੱਕਰੀ ਦੇ ਹਿਸਾਬ ਨਾਲ ਦੇਖ ਕੇ। ਬੱਕਰੀ ਦਾ ਦੇਸੀ ਆ ਬਾਈ। ਬਾਈ ਮੇਮਣੇ ਦੇ ਪੈਸੇ ਲਾਏ ਇਹਨਾਂ ਨੇ। ਮੇਮਣੇ ਦੇ ਪੈਸੇ ਲਾਏ ਇਹਨਾਂ ਨੇ। ਇਹਨੂੰ ਫਿਰ ਪਾਲੋਗੇ ਬਾਈ? ਹਾਂ ਕਿ ਵੇਚੋਗੇ ਨਾਲ ਦੀ ਨਾਲ? ਵੇਚਦੇ ਨਹੀਂ ਬਾਈ। ਅੱਛਾ ਵੇਚਦੇ ਨਹੀਂ ਬਾਈ ਮੇਮਣੇ ਸਕੀਨ ਨੇ।
ਇਹ ਬਾਈ ਨੂੰ ਦਵਾਈ ਇਹ ਵੀ ਆਪਣੀ ਹਾਂ, ਕਰਦਾ ਆਪਣੀ ਹੈ, ਬਸ ਇਕੱਠੀ ਹੈ ਠੀਕ ਹੈ ਵੀ ਇਹਨਾਂ ਨੇ ਘਰੇ ਰੱਖਣੇ ਨੇ ਹਾਂ ਘਰੇ ਹੀ ਰੱਖਣੇ ਆ। ਚਲੋ ਮੇਮਣੇ ਤਾਂ ਪਾਲੂਗੀ ਵਧੀਆ ਨਾ ਕੀ ਹਾਲ ਆ ਮੈਨੂੰ ਲੱਗਦਾ ਇੱਕ ਅੱਧਾ ਮੇਮਣਾ ਹੋਰ ਵੀ ਰਜਾ ਦਿਆ ਕਰੂ ਹਾਂ ਹਾਂ ਰਜਾ ਦੂਗੀ ਬਾਈ। ਕਿੰਨਾ ਲੀਟਰ ਦੁੱਧ ਆ ਬਾਪੂ ਹੈ ਜੀ ਬਾਪੂ ਹਾਂ ਦੁੱਧ ਤਾਂ 2 ਬੱਚੇ ਚੁੰਗ ਨਹੀਂ ਸਕਦੇ ਮੈਂ ਤੁਹਾਨੂੰ ਦੱਸਾਂ ਦੁੱਧ ਤਾਂ ਲੈ ਅੱਛਾ ਲੈਣਾ ਉਹੀ ਗੱਲ ਆ ਵੀ 3 ਮੇਮਣੇ ਪਾਲੂਗੀ ਇਹ ਪਾਲ ਸਕਦੀ ਹੈ 3 ਮੇਮਣੇ ਸਹੀ ਗੱਲ ਲੈ ਬਾਈ ਉਹ ਬੱਕਰੀ ਜਮਾ ਦੇਸੀ ਜੇਗੀ ਐ ਲੱਗਦਾ ਵੀ ਜਿਵੇਂ ਬੱਚੇ ਦਾ ਦੁੱਧ ਪੀ ਨਹੀਂ ਸਕਦੇ ਥੋੜਾ ਚਿਰ ਹੋ ਗਿਆ ਚੰਗਾ ਕੇ ਹਟਿਆ ਨੂੰ ਹਿਸਾਬ ਨਾਲ ਚੰਗਾ ਹੁਣ ਇਹ ਤੋਂ ਬਾਅਦ ਮੁੱਖ ਨਾ ਲਾ ਇੱਕ ਮਿੰਟ ਬਾਈ ਹੱਥ ਤੇ ਧਾਰ ਮਾਰੀ 1 ਘੰਟਾ ਹੀ ਹੋਇਆ ਚੰਗਾ ਕੇ ਹਟਿਆ ਨੂੰ ਹੱਥ ਤੇ ਧਾਰ ਮਾਰੀ ਬਾਈ ਹਾਂ ਮਾਰੀ ਇੱਕ ਮਿੰਟ ਕੈਮਰੇ 'ਚ ਦਿਖਾ ਦਾਂ ਮੈਂ ਮੱਝ ਦੇ ਦੁੱਧ ਵਾਂਗੂ ਮੈਂ ਮਾਰਦੀ ਕਿਹਾ ਧਾਰਾਂ ਮੱਝ ਮਾਤਾ ਕੀ ਖਿਆਲ ਹੈ ਪਹਿਲੇ ਕਿੰਨੇ ਕੁ ਚਿਰ ਤੋਂ ਬਾਪੂ ਇਹ ਸਾਡੇ ਕੋਲੇ ਤਾਂ ਥੋੜਾ ਹੀ ਟਾਈਮ ਹੋਇਆ ਇਹਨੂੰ ਮੈਂ ਤਾਂ ਇਹ ਤੋਕੜ ਲਈ ਸੀ ਤੋਕੜ ਲਈ ਸੀ ਹਾਂ ਬੱਕਰੀ ਅੱਛਾ ਫਿਰ ਲਵਾਈ ਤੁਸੀਂ ਆਪ ਹੀ ਹੈ ਹਾਂ ਆਪਲ ਭਾਈ ਗੱਬਣ ਤਾਂ ਨਹੀਂ ਲਈ ਸੀ ਨਾ ਅਸੀਂ ਆਪਦੇ ਬੱਕਰੇ ਤੋਂ ਹਮਰਾਈ ਆ ਬੱਕਰੇ ਦੀ ਵੀਡੀਓ ਵੀ ਤੁਹਾਡੇ ਕੋਲੇ ਹੈਗੀ ਆ ਅੱਛਾ ਅੱਛਾ ਠੀਕ ਹੈ ਲੈ ਬਾਪੂ ਧੰਨਵਾਦ ਤਾਂ ਬੱਕਰੀ ਦੇਤੀ ਨਹੀਂ ਅੱਜ ਮੈਨੂੰ ਲੱਗਦਾ ਸਾਡਾ ਵੀ ਘੁੱਗੀ ਘੈਂ ਹੋ ਜਾਣੀ ਸੀ ਵੀ ਲੈ ਬਾਪੂ ਨੇ ਵੀ ਇਹਨਾਂ ਦੇ ਵੀ ਕਹਿਆ ਮੋੜਤਾ ਵੀ 16 ਮੋੜਤਾ ਚਲ 16.5 ਦੀ ਬਾਈ ਕਰਾ ਗਿਆ ਧੰਨਵਾਦ ਲੈ ਬਾਈ ਇੱਕ ਵਾਰ ਬੱਕਰੀ ਦਿਖਾ ਦੇ ਯਾਰ ਦਿਖਾ ਦੇ ਤੇ ਮੇਵਣਿਆਂ ਤੇ ਪੈਸੇ ਲਾਏ ਨੇ ਬਾਈਆਂ ਨੇ ਪੱਠ ਬੱਕਰਾ ਸੀ ਬਾਪੂ ਪੱਠਾ ਨੇ ਲੈ ਪੱਠਾ ਨੇ ਦੋਏ ਤਾਂ ਹੀ ਮੁੰਡਿਆਂ ਨੇ ਪੂਰੇ ਖਿੱਚ ਕੇ ਪੈਸੇ ਲਾਤੇ ਬੱਕਰੀ ਚਾਹੇ ਦੇਸੀ ਹੈ ਕਿੰਨੇ ਕੁ ਦਿਨ ਕਿਹਾ ਬਾਪੂ ਨੇ ਬਾਈ ਨੂੰ ਸੂਈ ਨੂੰ ਹੋ ਗਏ 20 ਦਿਨ ਜੀ 20 20 ਦਿਨ ਕਹਿੰਦਾ ਹਾਂ ਇੰਨੇ ਕੁ ਦਿਨ ਹੀ ਹੋਏ ਹੋਣਾ ਠੀਕ ਹੈ ਮੇਮਣੇ ਵਧੀਆ ਨੇ ਨਾ ਮੇਮਣਿਆਂ ਦੀ ਪੈਸੇ ਲਾਤੇ ਉਹ ਬੱਕਰੀ ਹੈ ਭਾਈ ਉਹ ਦੇਖ ਸਕਦੇ ਹੋ ਬਿਲਕੁਲ ਪਿਓਰ ਦੇਸੀ ਹੈ ਪਰ ਦੁੱਧ ਦੀਆਂ ਨਾਲ ਆ ਗਈ ਬੱਕਰੀ ਇਹ 'ਚ ਕੋਈ ਸ਼ੱਕ ਨਹੀਂਗਾ ਤੇ ਮੇਮਣੇ 3 ਰਜਾਊ ਬਾਈਆਂ ਦੇ ਇਹਨਾਂ ਨੂੰ ਤਾਂ ਪਾਲੂਗੀ ਨਾਲ ਇੱਕ ਹੋਰ ਦੁੱਧ ਦੇਣਗੇ ਜੀ ਵਧੀਆ ਇਹ ਬੱਕਰੀ ਥੱਲੇ ਦੁੱਧ ਆ ਨਾ ਮੇਮਣੇ ਵੀ ਦੁੱਧ ਦੇਣਗੇ ਅੱਛਾ ਇਹ ਵੀ ਗੱਲ ਹੈ ਠੀਕ ਹੈ ਧੰਨਵਾਦ ਬਾਈ ਮੁਬਾਰਕਾਂ ਤੁਹਾਨੂੰ ਤੁਸੀਂ ਨੇ ਬੱਕਰੀ ਹੈ ਜਿਹੜੀ ਖਰੀਦੀ ਤੇ ਸੌਦਾ ਕਿਸ ਤਰ੍ਹਾਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ ਆਪਾਂ ਤਾਂ ਉਦਾਂ ਹੀ ਵਿੱਚ ਆ ਗਏ ਸੀ ਬਾਪੂ ਕੀ ਵੇਚ ਰਿਹਾ ਸੀ ਜਦੋਂ ਤੇ ਸੌਦਾ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ ਧੰਨਵਾਦ ਵੀਰੋ।